ਇਹ ਜੋ ਸੜਕ ਤੇ ਕੱਟੀਆਂ ਪਈਆਂ ਤੁਸੀਂ ਇਹ ਡੇਕਾਂ ਦੇਖ ਰਹੇ ਹੋ, ਇਹ ਮਾਮਲਾ ਹੈ ਪਿੰਡ ਉਮਰਪੁਰੀ ਦਾ, ਜਿੱਥੇ ਪਿੰਡ ਉਮਰਪੁਰੀ ਤੋਂ ਉਪਲਾਂ ਨੂੰ ਜਾਂਦੀ ਸੜਕ ਦੇ ਕਿਨਾਰੇ ਤੇ 11 ਡੇਕਾਂ ਜਿਹੜੀਆਂ ਕੱਟੀਆਂ ਹੋਈਆਂ ਤਾਂ ਮਾਮਲਾ ਸਾਡੇ ਸਾਹਮਣੇ ਆਇਆ ਤੇ ਅਸੀਂ ਇਸ ਮਾਮਲੇ ਨੂੰ ਰਿਕਾਰਡ ਕਰਨ ਲਈ ਪੁੱਜੇ। ਤੇ ਇਸ ਮੌਕੇ ਤੇ ਅਸੀਂ ਪਿੰਡ ਦੇ ਸਰਪੰਚ ਨੂੰ ਜਦੋਂ ਫੋਨ ਲਗਾਇਆ ਤਾਂ ਅੱਗੋਂ ਸਰਪੰਚ ਪਤੀ ਨੇ ਫੋਨ ਤੇ ਸਾਨੂੰ ਕੀ ਕਿਹਾ ਅਸੀਂ ਤੁਹਾਨੂੰ ਉਹ ਵੀ ਸੁਣਾਵਾਂਗੇ। ਤੇ ਇਹ ਮਾਮਲਾ ਜਿਹੜਾ ਸਾਡੇ ਧਿਆਨ ਵਿੱਚ ਲਿਆਂਦਾ ਇੰਦਰਜੀਤ ਸਿੰਘ ਉਮਰਪੁਰੀ ਜਿਨ੍ਹਾਂ ਨੇ ਇਹ ਸਾਡੇ ਤੱਕ ਇਹ ਸੂਚਨਾ ਭੇਜੀ, ਉਹ ਬੈਠੇ ਨੇ ਇਸ ਸਮੇਂ ਅਮਰੀਕਾ ਦੇਸ਼ ਦੇ ਵਿੱਚ, ਜਿੱਥੋਂ ਬੈਠਿਆਂ ਨੇ ਉਹਨਾਂ ਨੇ ਇਹਨਾਂ ਦਰੱਖਤਾਂ ਦੀ ਕਟਾਈ ਦੇ ਖਿਲਾਫ ਵੱਖ-ਵੱਖ ਵਿਭਾਗਾਂ ਨੂੰ ਸ਼ਿਕਾਇਤ ਕੀਤੀ। ਜਦੋਂ ਕਿ ਚਾਹੀਦਾ ਤਾਂ ਇਹ ਸੀ ਕਿ ਪਿੰਡ ਉਮਰਪੁਰੇ ਦੀ ਪੰਚਾਇਤ ਜਾਂ ਇੱਥੋਂ ਦੇ ਲੋਕ ਜਿਹੜੇ ਆ ਇਸ ਕਟਾਈ ਦੇ ਖਿਲਾਫ ਅੱਗੇ ਆਉਂਦੇ, ਪਰ ਬੜੀ ਦੁੱਖ ਦੀ ਗੱਲ ਆ ਕਿ ਪੰਜਾਬ ਭਰ ਵਿੱਚ ਤੁਸੀਂ ਦੇਖ ਰਹੇ ਹੋ ਕਿ ਦਰੱਖਤਾਂ ਨੂੰ ਸਾੜੇ ਜਾਣ ਅਤੇ ਕੱਟੇ ਜਾਣ ਦੀਆਂ ਜਿਹੜੀਆਂ ਨਿੱਤ ਰੋਜ਼ ਇਹ ਘਟਨਾਵਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ। ਤੇ ਆਓ ਤੁਹਾਨੂੰ ਇਸ ਘਟਨਾ ਬਾਰੇ ਵੀ ਅੱਗੇ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਹਾਂ ਕਿ ਅਸੀਂ ਪੰਚਾਇਤ ਸਕੱਤਰ ਨਾਲ ਵੀ ਫੋਨ 'ਤੇ ਸੰਪਰਕ ਕੀਤਾ, ਮੰਡੀ ਬੋਰਡ ਨਾਲ ਸੰਪਰਕ ਕੀਤਾ। ਕੋਈ ਵੀ ਵਿਭਾਗ ਜਿਹੜਾ ਆ ਇਸ ਦਰੱਖਤਾਂ ਦੀ ਕਟਾਈ ਦੇ ਖਿਲਾਫ ਆਪਣੇ ਆਪ ਆਪਣੀ ਜ਼ਿੰਮੇਵਾਰੀ ਨਿਭਾਉਣ ਨੂੰ ਤਿਆਰ ਨਹੀਂ। ਜਦੋਂ ਮੀਡੀਆ ਦੇ ਵਿੱਚ ਕਦੇ ਵੀ ਇੱਦਾਂ ਦੀ ਜਿਹੜੀ ਗੱਲ ਆਉਂਦੀ ਹੈ ਤਾਂ ਫਿਰ ਸਾਰੇ ਇੱਕਦਮ ਸਤਰਕ ਹੋ ਜਾਂਦੇ ਨੇ। ਤੇ ਆਓ ਹੁਣ ਤੁਹਾਨੂੰ ਇਸ ਮੌਕੇ 'ਤੇ ਪਹਿਲਾਂ ਇੰਦਰਜੀਤ ਉਮਰਪੁਰੀ ਹੋਣਾ ਦਾ ਜਿਹੜਾ ਸਾਡੇ ਤੱਕ ਰਿਕਾਰਡ ਬਿਆਨ ਪਹੁੰਚਾਇਆ ਉਹ ਤੁਹਾਨੂੰ ਸੁਣਾਉਂਦੇ ਹਾਂ। ਉਸ ਤੋਂ ਬਾਅਦ ਵੱਖ-ਵੱਖ ਵਿਭਾਗਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਆ ਉਹ ਵੀ ਤੁਹਾਨੂੰ ਰਿਕਾਰਡਿੰਗ ਸੁਣਾਵਾਂਗੇ। ਉਸ ਤੋਂ ਪਹਿਲਾਂ ਇੰਦਰਜੀਤ ਉਮਰਪੁਰੀ ਨੂੰ ਤੁਸੀਂ ਆਪ ਹੀ ਸੁਣ ਲਓ, ਉਹਨਾਂ ਦੀ ਇਹਨਾਂ ਡੇਕਾਂ ਪ੍ਰਤੀ ਕੀ ਚਿੰਤਾ ਹੈ ਤੇ ਉਹਨਾਂ ਨੇ 8-9 ਸਾਲ ਪਹਿਲਾਂ ਇਹ ਡੇਕਾਂ ਖੁਦ ਲਾਈਆਂ ਸਨ। ਮੇਰਾ ਨਾਮ ਇੰਦਰਜੀਤ ਸਿੰਘ ਉਮਰਪੁਰੀ ਆ। ਮੈਂ ਪਿੰਡ ਉਮਰਪੁਰੀ, ਪੰਚਾਇਤ ਉਮਰਪੁਰ ਕਲਾਂ, ਬਲਾਕ ਨੂਰਮਹਿਲ, ਜ਼ਿਲ੍ਹਾ ਜਲੰਧਰ ਦਾ ਵਾਸੀ ਹਾਂ ਤੇ ਮੈਂ ਤਕਰੀਬਨ 35 ਸਾਲ ਤੋਂ ਨਿਊ ਜਰਸੀ ਅਮਰੀਕਾ ਵਿੱਚ ਰਹਿ ਰਿਹਾ ਤੇ ਪਿਛਲੇ 10 ਸਾਲ ਤੋਂ ਮੈਂ ਆਪਣੇ ਪਿੰਡ 6 ਮਹੀਨੇ ਜਾਂ ਸਾਲ ਬਾਅਦ ਚੱਕਰ ਮਾਰਦਾ ਰਹਿਣਾ ਤੇ 2-2 2.5 ਮਹੀਨੇ ਵੀ ਰਹਿ ਕੇ ਜਾਂਦਾ। ਤੇ ਅੱਜ ਤੋਂ 9 ਸਾਲ ਪਹਿਲਾਂ ਜਿਹੜੀ ਉੱਪਲ ਭੂਪਾ ਤੋਂ ਪਿੰਡ ਉਮਰਪੁਰੀ ਨੂੰ ਮੰਡੀ ਬੋਰਡ ਦੀ ਸੜਕ ਆਉਂਦੀ ਆ, ਉਹਦੇ ਉੱਪਰ ਮੇਰੀ ਕੋਠੀ ਦੇ ਮੂਹਰ ਦੀ ਉਹ ਸੜਕ ਲੰਘਦੀ ਆ ਤੇ ਮੈਂ ਉਹ ਜਿਹੜੀ ਸੜਕ ਪਿੰਡ ਵੱਲ ਨੂੰ ਜਾਂਦੀ ਉਹਦੇ ਉੱਤੇ ਤਕਰੀਬਨ 50 ਕੁ ਡੇਕਾਂ ਦੇ ਬੂਟੇ ਲਗਵਾਏ ਸੀ, ਕਿਉਂਕਿ ਜਿਹੜੇ ਉਹਦੇ ਕਿਨਾਰੇ ਸੀਗੇ ਸੜਕ ਦੇ ਉਹਨਾਂ ਦੀ ਮਜ਼ਬੂਤੀ ਵਾਸਤੇ ਤੇ ਮੈਂ ਇਹ ਡੇਕਾਂ ਦੇ ਦਰਖਤ ਲਗਾਏ ਸੀ, ਕਿਉਂਕਿ ਜਿਹੜੇ ਖੱਤੇ ਸੀਗੇ ਨਾਲ ਜ਼ਮੀਨ ਸੀਗੀ ਕਿਨਾਰਿਆਂ ਦੇ ਨਾਲ ਉਹ ਤਕਰੀਬਨ 1.5 ਫੁੱਟ ਤੋਂ ਡੂੰਘੀ ਸੀਗੀ ਥੱਲੇ। ਤੇ ਉਹਦੀ ਪਾਲਣ ਪੋਸ਼ਣ ਵਾਸਤੇ ਮੈਂ ਇੱਕ ਮਾਲੀ ਵੀ ਰੱਖਿਆ ਹੋਇਆ ਸੀ ਤੇ ਆਪ ਵੀ ਮੈਂ ਜਦ ਆਉਂਦਾ ਸੀ ਉਹਨਾਂ ਦੀ ਕਾਂਟ ਛਾਂਟ ਕਰਨੀ ਤੇ ਉਹਨਾਂ ਨੂੰ ਚਿੱਟੀ ਸਫੈਦੀ ਕਰਕੇ ਵਧੀਆ ਰੱਖਣਾ, ਇਹ ਮੈਂ 9 ਸਾਲ ਲਈ ਕਰਦਾ ਰਿਹਾ। ਤੇ ਕੱਲ 13 ਤਰੀਕ ਨੂੰ ਮੈਨੂੰ ਪਤਾ ਲੱਗਾ ਕਿ ਜਿਹੜਾ ਲਾਗੇ ਜ਼ਮੀਨ ਦਾ ਜਿਹਦੀ ਜ਼ਮੀਨ ਸੀਗੀ ਉਸ ਕਿਸਾਨ ਵੀਰ ਨੇ ਉਹਨਾਂ ਨੂੰ 15-16 ਜਿਹੜੇ ਦਰਖਤ ਸੀਗੇ ਬਣੇ ਹੋਏ ਉਹਨਾਂ ਦੀ ਕਟਾਈ ਕਰ ਦਿੱਤੀ ਹੈਗੀ ਆ। ਤੇ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਤੇ ਮੈਨੂੰ ਬੜਾ ਅਫਸੋਸ ਵੀ ਹੋਇਆ, ਦੁੱਖ ਵੀ ਹੋਇਆ। ਤਾਂ ਮੈਂ ਜਿਹੜੇ ਸਾਡੇ ਪੰਚਾਇਤ ਦੇ ਸਰਪੰਚ ਸਾਹਿਬ ਸੀ ਉਹਨਾਂ ਨੂੰ ਅਗਾਹ ਕੀਤਾ ਤੇ ਨਾਲ ਦੀ ਨਾਲ ਹੀ ਪੁਲਿਸ ਸਟੇਸ਼ਨ ਬਿਲਗਾ ਤੇ ਮੰਡੀ ਬੋਰਡ ਵਾਲਿਆਂ ਅਫਸਰਾਂ ਨੂੰ ਤੇ ਨਾਲ ਦੀ ਨਾਲ ਵੀਡੀਓ ਸਾਹਿਬਾ ਜਿਹੜੀ ਸਾਡੇ ਨੂਰਮਹਿਲ ਆ ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਕਿ ਇਹ ਗੈਰ ਕਾਨੂੰਨੀ ਦਰਖਤਾਂ ਦੀ ਕਟਾਈ ਕੀਤੀ ਗਈ ਆ। ਤੇ ਮੈਂ ਚਾਹੁੰਦਾ ਸੀਗਾ ਵੀ ਖਾਸ ਕਰਕੇ ਸਾਰੇ ਪ੍ਰਵਾਸੀ ਚਾਹੁੰਦੇ ਨੇ ਕਿ ਜਿਹੜੇ ਸਾਡੇ ਪਿਛਲਾ ਪੰਜਾਬ ਆ ਉਹਦਾ ਵਾਤਾਵਰਨ ਉਹਦਾ ਸਾਰਾ ਕੁਝ ਸ਼ੁੱਧ ਰਹੇ ਤੇ ਉਹਦੇ ਵਧੀਆ ਹੋਵੇ, ਜੀਵਨ ਵਧੀਆ ਹੋਵੇ। ਤੇ ਇਸੇ ਕਰਕੇ ਅਸੀਂ ਜਿਹੜੇ ਅੱਜ ਕੱਲ੍ਹ ਦੇਖਦੇ ਹਾਂ ਦਰਖਤਾਂ ਨੂੰ ਅੱਗ ਲਾ ਕੇ ਲਾਹੁਣ ਦਾ ਰੁਝਾਨ ਜਾਂ ਦਰਖਤਾਂ ਦੀ ਗੈਰ ਕਾਨੂੰਨੀ ਕਟਾਈ, ਅਸੀਂ ਉਹਨਾਂ ਵਾਸਤੇ ਹਮੇਸ਼ਾ ਹੀ ਪਿੱਛੇ ਪ੍ਰਵਾਸੀਆਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ। ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਆ ਵੀ ਆਪਾਂ ਆਪਣੀ ਧਰਤੀ ਤੇ ਆਪਾਂ ਵਾਤਾਵਰਨ ਨੂੰ ਆਪਾਂ ਆਪ ਬਚਾਉਣਾ ਹੈ। ਸਰਕਾਰਾਂ ਨੇ ਜਾਂ ਹੋਰ ਕਿਸੇ ਨੇ ਕੁਝ ਨਹੀਂ ਕਰਨਾ, ਤਾਂ ਸਾਨੂੰ ਆਪਣੇ ਛੋਟੇ-ਮੋਟੇ ਮਫਾਦ ਛੱਡ ਕੇ ਇੱਕ ਲਾਗ ਛੱਡ ਕੇ ਕਿਸੇ ਦੀ ਵੈਰ ਵਿਰੋਧਤਾ ਛੱਡ ਕੇ ਆਪਣੇ ਵਾਤਾਵਰਨ ਦੀ, ਆਪਣੇ ਇਲਾਕੇ ਦੀ ਆਪਾਂ ਨੂੰ ਆਪ ਸੰਭਾਲ ਕਰਨੀ ਪੈਣੀ ਹੈ। ਤਾਂ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ, ਅਸੀਂ ਜੋ ਬਾਹਰ ਰਹਿੰਦੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਆ, ਉਹਨਾਂ ਦੀ ਕਿਸੇ ਨਾਲ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਮੰਤ ਭਾਵਨਾ ਨਹੀਂ ਹੈਗੀ, ਨਾ ਕਿਸੇ ਨਾਲ ਕੋਈ ਦੁਸ਼ਮਣੀ ਵਾਲੀ ਭਾਵਨਾ ਹੈਗੀ ਆ ਜਾਂ ਕਿਸੇ ਨਾਲ ਵੈਰ ਵਿਰੋਧ ਦੀ ਭਾਵਨਾ ਹੈਗੀ ਆ। ਅਸੀਂ ਤਾਂ ਸਿਰਫ ਪੰਜਾਬ ਦੀ ਭਲਾਈ, ਪੰਜਾਬ ਦੇ ਚੰਗੇ ਫਿਊਚਰ ਵਾਸਤੇ ਇਹ ਕੋਸ਼ਿਸ਼ ਕਰਦੇ ਹਾਂ। ਅੱਗੇ ਜੇ ਤੁਸੀਂ ਨਹੀਂ ਆਪਣੇ ਪਰਿਵਾਰ ਦਾ ਜਾਂ ਆਪਣੇ ਵਾਤਾਵਰਨ ਦਾ ਜਾਂ ਆਪਣੇ ਪੰਜਾਬ ਦਾ ਖਿਆਲ ਰੱਖਣਾ, ਇਹ ਦੋਸਤੋ ਤੁਹਾਡੇ ਵਾਸਤੇ ਆ। ਅਸੀਂ ਤਾਂ ਸਿਰਫ ਤੁਹਾਨੂੰ ਬੇਨਤੀ ਕਰ ਸਕਦੇ ਹਾਂ। ਧੰਨਵਾਦ ਜੀ। ਤੁਹਾਡਾ ਕੀ ਨਾਂ ਜੀ? ਸੋਢੀ ਸਿੰਘ ਜੀ।
ਸੋਢੀ ਸਿੰਘ ਜੀ, ਆ ਜਿਹੜੀਆਂ ਡੇਕਾਂ ਕੱਟੀਆਂ ਗਈਆਂ, ਇਹ ਕਿਹਨੇ ਕੱਟੀਆਂ? ਇਹ ਜੀ ਉੱਪਲਾਂ ਦੇ ਬੰਦੇ ਆ ਜੀ, ਬਿੰਦਾ ਦਾ ਨਾਂ ਆ। ਅੱਛਾ ਜੀ। ਉਹਨੇ ਕਟਾਈਆਂ ਜੀ। ਤੇ ਇਹ ਲੱਗਦੀਆਂ ਤਾਂ ਸੜਕ ਦੇ ਕਿਨਾਰੇ ਤੇ ਆ। ਹਾਂਜੀ। ਤੇ ਇਹ ਕਿਉਂ ਕੱਟੀਆਂ ਹੋਣਗੀਆਂ? ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ। ਇਹ ਤਾਂ ਜੇ ਕੱਟੀਆਂ ਜਿਸ ਬੰਦੇ ਨੂੰ ਉਹਨੂੰ ਪਤਾ ਹੋਊਗਾ। ਬਾਕੀ ਇਦਾਂ ਦੇਖਣ ਨੂੰ ਤਾਂ ਆਪਾਂ ਨੂੰ ਸੜਕ ਤੇ ਹੀ ਲੱਗਦੀਆਂ ਜੀ। ਬਾਕੀ ਇਹਦੇ ਬਾਰੇ ਪੰਚਾਇਤ ਵਾਲਿਆਂ ਨੂੰ ਪਤਾ ਹੋਊਗਾ। ਠੀਕ ਹੈ। ਜਿੱਦਾਂ ਵੀ ਹੈਗੀ ਆ। ਇਹ ਦਰਖਤ ਤਾਂ ਜਿਹੜੇ ਆ, ਛਾਂ ਦੀ ਬਹੁਤ ਲੋੜ ਆ, ਦਰਖਤਾਂ ਦੀ ਆਕਸੀਜਨ ਦੀ ਬਹੁਤ ਲੋੜ ਆ। ਹਾਂਜੀ। ਪਰ ਜਿਸ ਤਰ੍ਹਾਂ ਅਸੀਂ ਦੇਖਦੇ ਆਂ ਵੀ ਬੜੀਆਂ ਵਧੀਆ ਇਹ ਡੇਕਾਂ ਸੀ। ਹਾਂਜੀ। ਤੁਹਾਨੂੰ ਕੀ ਲੱਗਦਾ ਆ, ਇਹ ਕੰਮ ਗਲਤ ਹੋਇਆ ਜਾਂ ਠੀਕ? ਦੇਖੋ ਜੀ, ਹੈਗਾ ਤਾਂ ਗਲਤੀ ਆ ਜੀ। ਜੀ। ਪਰ ਹੋਰ ਆਪਾਂ ਤਾਂ ਨਹੀਂ ਪਤਾ, ਨਹੀਂ ਪਰ ਕਹਿ ਸਕਦੇ ਇਦਾਂ। ਨਾ ਸਾਡੇ ਕੋਲ ਪਾਵਰ ਹੀ ਹੈ ਕਹਿਣ ਦੀ, ਪਰ ਹੈਗਾ ਗਲਤ ਹੀ ਹੈ। ਲਓ ਜੀ, ਤੁਸੀਂ ਸੋਢੀ ਸਿੰਘ ਨੂੰ ਸੁਣਿਆ ਆ ਕਿ ਇਹ ਡੇਕਾਂ ਜਿਹੜੀਆਂ ਆ ਕੱਟੀਆਂ ਗਲਤ ਆ। ਇਹ ਕਹਿੰਦੇ ਵੀ ਜ਼ਿਆਦਾ ਇਹਦੇ ਬਾਰੇ ਪੰਚਾਇਤ ਜਿਹੜੀ ਆ ਜਾਣਦੀ ਹੋਵੇਗੀ। ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਪਿੰਡ ਉਮਰਪੁਰੀ ਦੀ ਪੰਚਾਇਤ ਨੂੰ ਮਿਲਣ ਲਈ, ਤੇ ਉਹਨਾਂ ਕੋਲ ਜਾਣਾਂਗੇ ਕਿ ਇਹ ਜਿਹੜੀਆਂ ਡੇਕਾਂ ਕੱਟੀਆਂ ਆ, ਇਹਦੇ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਹੈ ਕਿ ਉਹਨਾਂ ਨੇ ਇਹ ਖੁਦ ਕਟਵਾਈਆਂ ਜਾਂ ਨਾਲ ਲੱਗਦੇ ਖੇਤ ਵਾਲੇ ਜਿਹੜੇ ਕਿਸਾਨ ਆ ਉਹਨੇ ਕਟਵਾਈਆਂ। ਇਹ ਪੂਰੀ ਜਾਣਕਾਰੀ ਜਿਹੜੀ ਆ ਲੈਂਦੇ ਆ। ਆਓ ਚੱਲਦੇ ਆ ਪਿੰਡ ਉਮਰਪੁਰੀ ਨੂੰ। ਆਓ ਹੁਣ ਤੁਹਾਨੂੰ ਇਹਨਾਂ ਕੱਟੀਆਂ ਗਈਆਂ ਡੇਕਾਂ ਦੇ ਮਾਮਲੇ ਤੇ ਪਿੰਡ ਉਮਰਪੁਰ ਤੇ ਉਮਰਪੁਰੀ ਦੇ ਜਿਹੜੇ ਸਾਂਝੇ ਸਰਪੰਚ ਆ ਉਹਨਾਂ ਦਾ ਪੱਖ ਸੁਣਾਉਂਦੇ ਆ। ਉਹਨਾਂ ਨੇ ਪੱਤਰਕਾਰ ਨੇ ਜਦੋਂ ਫੋਨ ਕੀਤਾ ਤੇ ਇਸ ਮੌਕੇ ਤੇ ਕੀ ਕਿਹਾ, ਉਹ ਵੀ ਸੁਣ ਲਓ ਤੁਸੀਂ। ਹੈਲੋ। ਹਾਂਜੀ ਹਾਂਜੀ, ਸਰਪੰਚ ਸਾਹਿਬ ਬੋਲਦੇ? ਹਾਂਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ? KNN ਨਿਊਜ਼ ਚੈਨਲ ਤੋਂ ਬੋਲਦਾ ਪਿਆ ਮੈਂ। ਹਾਂਜੀ ਸਰ, ਉਹ ਦਰਖਤਾਂ ਬਾਰੇ ਕੁਝ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਸੀਗੇ। ਕੀ ਕਹਿਣਾ ਚਾਹੁੰਦੇ? ਨਹੀਂ, ਕੋਈ ਗੱਲ ਨਹੀਂ ਕਰਨੀ, ਉਹਨਾਂ ਗੱਲਬਾਤ ਚੱਲਦੀ ਆ, ਉਹ ਆ ਕੇ ਕਰੇ ਜੇ ਰਿਪੋਰਟ ਦਿੱਤੀ ਹੈ ਮਤਲਬ। ਨਹੀਂ ਜੀ, ਤੁਸੀਂ ਮੌਕੇ ਤੇ ਸਰਪੰਚ ਆ। ਸਹੀ ਦੇਖੋ, ਸਾਡਾ ਮੀਡੀਆ ਪਰਸਨ ਦਾ ਮੰਤਰੋ ਬੰਦਾ ਤੁਹਾਡੀ ਇੱਕ ਵਾਰ ਬਿਆਨ ਲੈਣਾ। ਤੁਸੀਂ ਇਸ ਬਾਰੇ ਕੁਝ ਕਹਿਣਾ ਚਾਹੁੰਦੇ ਜਾਂ ਨਹੀਂ ਕਹਿਣਾ ਚਾਹੁੰਦੇ? ਤੁਹਾਡਾ ਰਾਜੀਨਾਮਾ ਹੁੰਦਾ ਜਾਂ ਨਹੀਂ ਹੁੰਦਾ, ਉਹ ਤਾਂ ਬਾਅਦ ਦੀਆਂ ਗੱਲਾਂ ਹੈ ਜੀ। ਮਤਲਬ ਇਹ ਗੱਲਬਾਤ ਬੈਠੇ ਆ ਬੰਦੇ, ਮਤਲਬ ਫਿਰ ਤੁਹਾਨੂੰ ਦੱਸਦੇ ਆ। ਨਹੀਂ ਸਰ, ਪਿਆ ਅਸੀਂ ਉਹਨਾਂ ਚਿਰ ਤੁਹਾਡੀ ਵੇਟ ਕਰੀਏ ਫਿਰ। ਮੈਂ ਮਤਲਬ ਅਸੀਂ ਨਹੀਂ ਆ ਸਕਦੇ। ਮੈਂ ਦੇਖੋ ਸਰ, ਤੁਸੀਂ ਔਨ ਕੈਮਰਾ ਸਾਨੂੰ, ਮੈਨੂੰ ਪਤਾ ਤੁਹਾਡੀ ਵਾਈਫ ਸਰਪੰਚ ਆ। ਹਾਂ ਠੀਕ ਹੈ ਜੀ। ਜ਼ਿਆਦਾ ਤੁਸੀਂ ਬੋਲਦੇ ਹੋ ਉਹਨਾਂ ਦੀ ਜਗ੍ਹਾ, ਤੁਸੀਂ ਕੋਲ ਖੜ ਕੇ ਉਹਨਾਂ ਦੇ ਬੋਲਦੇ ਹੋ ਜੋ ਬੋਲਣਾ। ਚਲੋ ਚਲੋ, ਤੁਸੀਂ ਫੋਨ ਤੇ ਮੈਨੂੰ ਦੱਸ ਦਿਓ, ਜਿਹੜਾ ਇਹ ਦਰਖਤ ਵੱਡੇ ਆ ਤੁਹਾਡੇ ਅੰਡਰ ਆਉਂਦੇ ਆ ਜਾਂ ਨਹੀਂ ਆਉਂਦੇ ਜੀ? ਮਤਲਬ ਅੰਦਰ ਹੀ ਸੀਗੇ, ਮਤਲਬ ਤੁਹਾਡੇ ਅੰਡਰ ਆਉਂਦੇ ਆ ਨਾ ਜੀ? ਹਾਂਜੀ ਹਾਂਜੀ। ਫਿਰ ਤੁਸੀਂ ਕੀ ਕਾਰਵਾਈ ਕਰਦੇ ਇਹਨਾਂ ਤੇ? ਕਾਰਵਾਈ ਸਰਕਾਰ ਕਰੇ ਜਾਂ ਉਹ ਜੇ ਬੰਦੇ ਨੇ ਪਰਚਾ ਦਿੱਤਾ? ਨਾ ਸਰ, ਤੁਸੀਂ ਸਰਕਾਰ, ਤੁਸੀਂ ਤੁਹਾਡੇ ਅੰਡਰ ਆਉਂਦੇ ਆ, ਪੰਚਾਇਤ ਨੇ ਕਰਨਾ ਹੁੰਦਾ ਕੰਮ ਉਹਦੇ ਸਰਕਾਰ ਕਰਦੀ ਨਹੀਂ, ਤਾਂ ਅਸੀਂ ਸਰਕਾਰ ਦੇ ਅਸੀਂ ਵਿਰੋਧੀ ਹੋ ਕੇ ਤਾਂ ਲੋਕਾਂ ਨਾਲ ਇੱਥੇ ਦੁਸ਼ਮਣੀ ਪਾਈਏ। ਨਹੀਂ ਸਰ, ਤੁਸੀਂ ਜਿਹੜੀ ਕੋਈ ਕਾਰਵਾਈ ਕਰਨੀ ਨਹੀਂ ਵੀ ਤੁਸੀਂ ਸੁਣਿਆ ਇਹਨਾਂ ਦਰਖਤਾਂ ਪ੍ਰਤੀ ਪੰਚਾਇਤ ਦੀ ਕੀ ਜ਼ਿੰਮੇਵਾਰੀ ਆ ਤੇ ਸਰਪੰਚ ਪਤੀ ਵੱਲੋਂ ਕੀ ਕਿਹਾ, ਉਹ ਤੁਸੀਂ ਸੁਣਿਆ। ਤੇ ਆਓ ਹੁਣ ਤੁਹਾਨੂੰ ਅਸੀਂ ਪੰਚਾਇਤ ਅਫਸਰ ਰਜਿੰਦਰ ਕੁਮਾਰ ਦਾ ਇਹਨਾਂ ਦਰਖਤਾਂ ਦੀ ਕਟਾਈ ਦੇ ਮਾਮਲੇ ਤੇ ਜਦੋਂ ਉਹਨਾਂ ਨੂੰ ਅਸੀਂ ਪੁੱਛਿਆ ਤਾਂ ਉਹਨਾਂ ਦਾ ਕੀ ਪੱਖ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਹਾਂਜੀ ਸਰ। ਹਾਂਜੀ ਸਰ। ਸਾਰੇ ਪੰਚਾਇਤ ਮੈਂਬਰ ਬੈਠੇ ਆ। ਕਿੱਥੇ ਜੀ? ਉਮਰਪੁਰ। ਸਰ ਇਦਾਂ ਹੈ ਕਿ ਹੁਣ ਅਸੀਂ ਉਮਰਪੁਰ ਤਾਂ ਨਹੀਂ ਆਣਾ ਹੈਗਾ, ਕਿਉਂਕਿ ਅਸੀਂ ਨੂਰਮਹਿਲ ਆ ਗਏ। ਤੁਸੀਂ ਸਾਨੂੰ ਦੱਸ ਦਿਓ ਕਿਦੋਂ ਪੱਖ ਦਿੰਦੇ, ਆਪਾਂ ਤਾਂ ਨੂਰਮਹਿਲ ਮਿਲ ਲੈਂਦੇ, ਨਾਲੇ ਵੀ ਉਹਨੂੰ ਮਿਲ ਲੈਂਦੇ ਦੂਜੇ ਤੁਹਾਡੇ ਅਫਸਰ ਨੂੰ। ਅੱਜ ਦਾ ਕਿਹੜੇ ਨੂੰ ਮਿਲਣਾ? ਜਿਨ੍ਹਾਂ ਤੁਸੀਂ ਕੰਪਲੇਂਟ ਕੀਤੀ ਆ ਮੰਡੀ ਬੋਰਡ ਵਾਲਿਆਂ ਨੂੰ। ਮੰਡੀ ਕੋਲ? ਹਾਂ, ਉਹਨਾਂ ਨੂੰ ਅਸੀਂ ਕਿਹਾ ਸੀਗਾ ਕਿ ਤੁਹਾਡੇ ਦਰਖਤ ਜਿਹਦਾ ਪੱਟੇ ਗਏ ਤੁਹਾਡੇ ਕੋਲ ਮੰਡੀ ਵਾਲਿਆਂ ਨੂੰ ਪੁੱਛ ਲਿਆ। ਅਸੀਂ ਮੰਡੀ ਵਾਲਿਆਂ ਨੂੰ ਸਭ ਸ਼ੋਰਲੀ ਪੁੱਛ ਲਿਆ ਆ। ਹਾਂ, ਕੀ ਉਹ ਤੁਹਾਡੇ ਅੰਡਰ ਦਰਖਤ ਆਉਂਦੇ ਆ। ਹੁਣ ਤੁਸੀਂ ਕੋਈ ਕਾਰਵਾਈ ਕਰਨੀ ਆ ਜਾਂ ਨਹੀਂ ਕਰਨੀ ਆ, ਡਾਲੋਲਾ ਕਰੀ ਜਾਣਾ, ਉਹ ਤੁਹਾਡੇ ਤੇ ਆ। ਨਹੀਂ, ਅਸੀਂ ਕਰਾਂਗੇ ਕਾਰਵਾਈ, ਜਿਹੜੀ ਤੇ ਕਰੋ ਕਾਰਵਾਈ। ਫਿਰ ਕਰਨੀ ਕਿਦੋਂ ਹੈ ਜੀ? ਜਦੋਂ ਅਗਲੇ ਚੁੱਕ ਕੇ ਵੇਚ ਦਿੱਤੇ ਸਾਰੇ ਦਰਖਤ ਤੋਂ? ਦੇਖਣ ਜਾ ਕੇ ਵੇਚਦੇ ਸੀ, ਆ ਕੇ ਗਏ ਆ, ਉਹਨੂੰ ਬੁਲਾਇਆ ਸੀਗਾ ਅਸੀਂ, ਹਾਂ, ਹੋ ਕੇ ਗਏ ਸੀ। ਅਗਲੇ ਤਾਂ ਸਿੱਧਾ ਕਹਿੰਦੇ ਆ ਜੀ ਅਸੀਂ ਵੱਡੇ ਆ। ਅਗਲੇ ਸਿੱਧੇ ਕਹਿੰਦੇ ਅਸੀਂ ਵੱਡੇ ਆ ਜੀ। ਮਗਰ ਉਹ ਜਿਹਨੇ ਕੋਈ ਸ਼ਿਕਾਇਤ ਕਰਨੀ ਕਰ ਲਓ। ਮੇਰੇ ਕੋਲ ਔਨ ਰਿਕਾਰਡ ਆ ਜੀ। ਮੈਂ ਬਗੈਰ ਔਨ ਰਿਕਾਰਡ ਮੇਰੇ ਸਾਹਮਣੇ ਕਿਹਾ ਜੀ, ਵੀਡੀਓ ਉਸ ਚੀਜ਼ ਦੀ ਮੇਰੇ ਕੋਲ ਰਿਕਾਰਡਿੰਗ ਆ। ਉਹ ਕਹਿੰਦੇ ਆਪਾਂ ਕਾਰਵਾਈ ਕਰਦੇ ਆ ਅਗਲੇ ਤੇ। ਕਾਰਵਾਈ ਕਰਕੇ ਦੱਸੋ ਜੀ, ਫਿਰ ਬਿਆਨ ਦਿਓ ਸਾਨੂੰ ਆਪਣੇ। ਓਕੇ। ਇਹਨਾਂ ਡੇਕਾਂ ਨੂੰ ਕਟਵਾਉਣ ਵਾਲੇ ਕਿਸਾਨ ਦਾ ਜਦੋਂ ਅਸੀਂ ਪੱਖ ਪੁੱਛਿਆ ਤਾਂ ਉਹ ਕੈਮਰੇ ਅੱਗੇ ਕੁਝ ਕਹਿਣ ਤੋਂ ਇਨਕਾਰ ਕਰ ਗਏ ਤੇ ਸ਼ਿਕਾਇਤ ਕਰਨ ਵਾਲੇ ਬਾਰੇ ਉਹਨਾਂ ਨੇ ਕੀ ਕਿਹਾ, ਉਹ ਵੀ ਤੁਹਾਨੂੰ ਆਓ ਸੁਣਾ ਦਿੰਦੇ ਹਾਂ। ਅਸੀਂ ਤੁਹਾਡਾ ਪੱਖ ਵੀ ਲੈਣਾ, ਸਰਪੰਚ ਦਾ ਵੀ ਲੈਣਾ, ਤਾਂ ਬਾਅਦ ਚ ਅਫਸਰਾਂ ਦਾ ਵੀ ਲੈਣਾ। ਨਹੀਂ ਉਹ ਤਾਂ ਠੀਕ ਹੈ। ਉਹਨੇ ਕੰਪਲੇਂਟ ਪਾਈ ਕਹਿੰਦੇ, ਕਿਸੇ ਨੇ ਪਾਈ ਹੋਵੇ ਚਲੋ ਫਿਰ ਜਿਹੜਾ ਕੰਪਲੇਂਟ ਪਾਓ ਉਹ ਦੇਖੀ ਜਾਊਗਾ। ਠੀਕ ਹੈ।
ਤੁਸੀਂ ਤੇ ਨਹੀਂ ਦੇਖੋ ਅੰਕਲ ਜੀ ਤੁਸੀਂ ਸਾਨੂੰ ਕੁਝ ਕਹਿ ਦੋਗੇ, ਆਪਣਾ ਪੱਖ ਕਹਿ ਦੋਗੇ ਤਾਂ ਫਿਰ ਕੈਮਰੇ ਤੇ ਰਿਕਾਰਡ ਕਰ ਲਓ ਵੀ ਇਹ ਕਹਿੰਦੇ ਅਸੀਂ ਨਹੀਂ ਕੁਝ ਕਹਿਣਾ ਚਾਹੁੰਦੇ। ਪਿੰਡਾਂ ਦੀਆਂ ਸੰਪਰਕ ਸੜਕਾਂ ਤੇ ਲੱਗੇ ਦਰਖਤ ਹਰ ਪਿੰਡ ਦੀ ਗ੍ਰਾਮ ਪੰਚਾਇਤ ਅਧੀਨ ਹੀ ਹੁੰਦੇ ਨੇ, ਜਦੋਂ ਕਿ ਸੜਕ ਮੰਡੀ ਬੋਰਡ ਨੇ ਬਣਾਉਣੀ ਹੁੰਦੀ ਹੈ। ਇਹਨਾਂ ਦਰਖਤਾਂ ਦੀ ਸਾਂਭ ਸੰਭਾਲ ਪੰਚਾਇਤ ਅਧੀਨ ਹੁੰਦੀ ਹੈ, ਪਰ ਲੋਕਾਂ ਨੂੰ ਅਜਿਹਾ ਲੱਗਦਾ ਹੁੰਦਾ ਹੈ ਕਿ ਸ਼ਾਇਦ ਇਹ ਨਾਲ ਲੱਗਦੀ ਜ਼ਮੀਨ ਦੇ ਕਿਸਾਨਾਂ ਦੇ ਦਰਖਤ ਹੈ, ਤਾਂਹੀਓ ਕਈ ਥਾਂ ਦਰਖਤ ਜਿਹੜੇ ਆ ਉਹ ਕਿਸਾਨ ਕਟਵਾ ਦਿੰਦੇ ਨੇ। ਜਿਵੇਂ ਕਿ ਪਿੰਡ ਉਮਰਪੁਰੀ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਦਰਖਤ ਜਿਹੜਾ ਇਹ ਕਿਸਾਨ ਵੱਲੋਂ ਕਟਵਾਏ ਗਏ, ਜਿਸ ਵੱਲੋਂ ਹੁਣ ਇਹਦਾ ਜਿਹੜਾ ਵੱਟਿਆ ਮੁੱਲ ਤੇ ਸਮੇਤ ਜੁਰਮਾਨਾ ਉਕਤ ਕਿਸਾਨ ਜਿਹੜਾ ਜਮ੍ਹਾਂ ਕਰਵਾਉਣ ਲਈ ਸਹਿਮਤ ਹੁੰਦਾ ਲੱਗਦਾ ਹੈ। ਇਹ ਮਾਮਲਾ ਆਉਣ ਵਾਲੇ ਦਿਨਾਂ ਵਿੱਚ ਕਿਵੇਂ ਨਿਬੜਦਾ ਹੈ, ਇਹਦੇ ਬਾਰੇ ਅਸੀਂ ਜ਼ਰੂਰ ਤੁਹਾਨੂੰ ਦੁਆਰਾ ਇਹਦੇ ਬਾਰੇ ਦੱਸਾਂਗੇ। ਤੇ ਦੋਸਤੋ, ਦੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ, ਤੇ ਅਸੀਂ ਤੁਹਾਨੂੰ ਆਪਣੇ ਇਸ ਇਲਾਕੇ ਦੀ ਜਿਹੜੀ ਹਰ ਉਹ ਖਬਰ ਆ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਵਾਲੇ ਨਿਸ਼ਾਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੀ ਹਰ ਖਬਰ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ। ਤੁਸੀਂ ਦੇਖ ਰਹੇ ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।